ऑफिशियल टाइम्स सब का स्वागत है। अज एडी वड्डी इतिहासक खबर ते चर्चा करनी है। असी दिवाली वाले दिन जदों कि सारा जिहड़ा दुनिया ते खास करके इंडिया दिवाली मना रहा सी, उस दिन यह खबर आई वड्डी, बहुत वड्डी, कि यूके का नवा प्राइम मिनिस्टर वो एक इंडियन ओरिजिन का होएगा, भारतीय मूल का, ते भारतीय मूल चो भी अगे पंजाब नाल संबंध, पंजाबी फैमिली नाल संबंध, तो पंजाबी परिवार दे अगे अगली पीढ़ी का जम पाला हो इतिहास सिरजया गया। दुनिया का एक नवा इतिहास, इतिहास जिहदे विच एक नवा पन्ना कि यूके दे विच कोई फर्स्ट एशियाई, फर्स्ट इंडियन, फर्स्ट पंजाबी प्राइम मिनिस्टर होएगा। ऋषि सुनक होणगे, उन्होंने जिहड़ा एड्डी वड्डी प्राप्ति की है। ते ए भी असी इस ऋषि सुन कौन ने, किस तरह उन्होंने राइज हुए हो, ते उत्थे दी यूके दी जिहड़ी पॉलिटिक्स ते की इंपैक्ट पएगा, इंडिया ते यूके दे रिलेशन ते की इंपैक्ट पएगा, इन्हां सवालां ते चर्चा करांगे। इस वेले सारे बहुत दुनिया के मुल्क दे उन्हां नूं वधाई दे रहे ने, ते यूके दी पॉलिटिक्स च इह जिहड़ा यूके दे सिस्टम दे विच इस ऋषि सुनक दे प्राइम मिनिस्टर बनने का अर्थ की है, इन्हां मसलियां ते इन्हां गल्लां ते चर्चा करांगे। पहला मैं अपने वल्लों, अपने अदारे वल्लों, सारे पंजाबियों वल्लों, सारे भारतीयों वल्लों ऋषि सुनक होरां नूं उन्हां नूं वधाई दिंदे आ, असीं मुबारकबाद दिंदे आ। ते इस गल ते जिन्ने दुनिया भर च जिहड़े भारती बैठे ने उन्हां नूं वधाई दिंदे आ कि एक नवा चैप्टर यूके दे इतिहास च ते दुनिया दे इतिहास च के यूके दे विच इक जिहड़ा फर्स्ट एशियाई प्राइम मिनिस्टर बनिया। ते इस मसले ते इन्हां जिहड़े सवालां दी गल करने आ, गल करन वास्ते साडे नाल ने मनजीत सिंह निज्जर, जिहड़े कि यूके दे बहुत प्रोमीनेंट सिटीजन ने, भारती मूल दे, पंजाबी मूल दे, पंजाब दे जंपल ने, दयानतपुर पिंड आदमपुर कोल इन्हां दा है, ते बड़े साल पहला ही उत्थे गए सी, ते उत्थे ए वी इन्होंने भी अपने आप नूं एस्टैबलिश कीता उत्थे जाके। इन्हां दा प्रोफाइल बहुत वड्डा है, पर मोटियां गल्लां इह है कि जिहड़ा पंजाब सरकार दे एडवाइजर भी ने, सीनियर एडवाइजर ने एन आर आई इन्वेस्टमेंट्स दे, ते जी एन डी यू दे एल्यूमिनियम एसोसिएशन प्रधान रहे, ते एन आर आई ऑफ द ईयर भी रहे, ते बहुत सारियां जिहड़ियां इहो जिहियां संस्थावां जां कंपनियां नाल जुड़े हुए ने जिहड़ियां इन्वेस्टमेंट दे एंगल तों इंडिया यूके ते इत्थों तक कि पंजाब दे विच वी इन्वेस्टमेंट जिहड़ी है टूरिज्म दे, हैल्थ सैक्टर च, ते होर सैक्टर दे विच, इंडस्ट्री दे सैक्टर विच इह कोआर्डीनेटर दा काम कर रहे ने। ते हुण लगभग इन्हां ने अपना बहुता समां पंजाब दे लेखे ला रहे ने पिछले एक डेढ़ दो साल तों, ते बहुत ही सरगर्म ने। सो इन्हां तों जाणांगे जिहड़े असीं सवालां दी गल कीती है। ते पहला तां इह जी मनजीत जी स्वागत है निज्जर जी, बहुत बहुत धन्नवाद तुहाडा बली साहब। बहुत खुशी महसूस हो रही है कि एक इतिहास सिरजिया गया, जिवें तुसीं दस्सिया कि चलो पंजाब विच रहण तों बाद मैं यूके चला गया सी 84 दे विच, ते उत्थे भी हुण काफ़ी अरसा हो गया, ते फिर दुबारा पंजाब विच कम कर रहे हैं। ते मेरे वल्लों वधाई सारे ही भारत वासियां नूं, सारे जिन्ना भी साडा इंडियन डायस्पोरा आ, सारयां नूं बहुत बहुत वधाई कि साडे ऋषि सुनक, मैं कह रहा कि ਉਹ ਸਾਡੇ ਬ੍ਰਿਟਿਸ਼ ਸਿਟੀਜ਼ਨ ਨੇ ਪਰ ਉਹਨਾਂ ਦਾ ਜਿਹੜਾ ਮੂਲ ਆ ਉਹ ਪੰਜਾਬ ਤੋਂ ਵੀ ਹੈ ਤੇ ਅਫਰੀਕਾ ਤੋਂ ਵੀ ਹੈ, ਪਰ ਉਹਨਾਂ ਨੇ ਇੱਕ ਆਪਣੀ ਕਾਬਲੀਅਤ ਦੇ ਕਰਕੇ ਹੀ ਇੱਕ ਇਹ ਵਿਸ਼ੇਸ਼ ਅਹੁਦਾ ਜਿਹਦੇ ਬਾਰੇ ਲੋਕ ਸੁਪਨਾ ਹੀ ਲੈ ਸਕਦੇ ਆ, ਉਹਨਾਂ ਨੇ ਉਹ ਸੁਪਨਾ ਸਾਕਾਰ ਕੀਤਾ। ਬਹੁਤ ਛੋਟੀ ਜਿਹੀ ਉਮਰ ਦੇ ਵਿੱਚ ਹੀ ਉਹਨਾਂ ਨੇ, ਔਰ ਤਕਰੀਬਨ 2015 'ਚ ਉਹ ਐਮ ਪੀ ਤੋਂ 2022 ਦੇ ਵਿੱਚ ਪੀ ਐਮ ਬਣ ਗਏ, ਔਰ ਇੱਕ ਬਹੁਤ ਜ਼ਿਆਦਾ ਸੱਤ ਸਾਲਾਂ ਦੇ ਸਮੇਂ ਕਾਮਯਾਬੀ ਹੈ, ਸਮੇਂ ਚ ਵੱਡੀ ਕਾਮਯਾਬੀ। ਉਮਰ ਕਿੰਨੀ ਉਹਨਾਂ ਦੀ? 42 ਈਅਰਸ, 42 ਸਾਲ ਦੀ ਉਮਰ ਦੇ ਵਿੱਚ ਪੀ ਐਮ ਬਣਨਾ, ਯੰਗੈਸਟ ਪ੍ਰਾਈਮ ਮਿਨਿਸਟਰ ਆਫ ਯੂਕੇ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਦੀਵਾਲੀ ਦੀਆਂ ਵੀ ਵਧਾਈਆਂ। ਦੀਵਾਲੀ ਤੇ ਬਹੁਤ ਵਧੀਆ ਇਹ ਖਬਰ ਆਈ ਹੈ ਜੀ। ਇਹਦੇ ਨਾਲ ਇਹ ਆ ਬਲੀ ਸਾਹਿਬ ਕਿ ਆਪਾਂ ਜਿਵੇਂ ਆਪਾਂ ਗੱਲ ਕਰਦੇ ਸੀ ਕਿ ਯੂਕੇ ਔਰ ਇੰਡੀਆ ਦੇ ਰਿਲੇਸ਼ਨਸ਼ਿਪ ਵਿੱਚ ਹੋਰ ਵੀ ਵਧੀਆ ਹੋਣਗੇ,
ਤੇ ਕਿਉਂਕਿ ਇਸ ਤੋਂ ਪਹਿਲਾਂ ਕੋਈ ਜਿਹੜਾ ਨੋਨ ਜਿਹੜਾ ਯੂਕੇ ਨੋਨ ਬ੍ਰਿਟਿਸ਼ਰ ਕੋਈ ਬਣਿਆ ਪੀਐਮ ਨੇ ਪੀਐਮ ਨਹੀਂ ਕੋਈ ਬਣਿਆ ਪੀਐਮ ਨਹੀਂ ਬਣਿਆ ਤੇ ਮਿਨਿਸਟਰ ਜ਼ਰੂਰ ਰਹੇ ਆਪਣੇ ਜਿਵੇਂ ਕਹਿ ਲਓ ਵੀ ਪ੍ਰੀਤੀ ਪਟੇਲ ਵੀ ਹੋਰ ਵੀ ਕਾਫੀ ਮਿਨਿਸਟਰ ਸਾਡੇ ਰਹੇ ਨੇ ਹੁਣ ਵੀ ਇਸ ਗਵਰਨਮੈਂਟ ਵੀ ਸੀ ਪਰ ਪੀਐਮ ਬਣਨਾ ਇੱਕ ਖਾਸ ਅਹਿਮੀਅਤ ਰੱਖਦਾ ਜੀ ਮੈਂ ਇਹ ਕਹਿੰਦਾ ਇਹ ਯੂਕੇ ਦੀ ਗਵਰਨਮੈਂਟ ਜਾਂ ਪਾਰਟੀ ਦੀ ਪਬਲਿਕ ਦੀ ਇਹ ਜਾਂ ਕੰਜ਼ਰਵੇਟਿਵ ਪਾਰਟੀ ਦੀ ਇਹ ਫਰਾਖ ਦੇ ਲਈ ਆ ਕਿ ਉਹਨਾਂ ਨੇ ਇੱਕ ਡਿਜ਼ਰਵਿੰਗ ਕੈਂਡੀਡੇਟ ਨੂੰ ਜੋ ਕਿ ਚਾਂਸਲਰ ਆਫ ਐਕਸਚੈਕਰ ਰਹਿ ਚੁੱਕਾ ਉਹਨੇ ਪ੍ਰੂਵ ਕੀਤਾ ਆਪਣੀ ਕਾਬਲੀਅਤ ਨੂੰ ਉਹਨੂੰ ਇਹ ਮੌਕਾ ਦਿੱਤਾ ਕਿਉਂਕਿ ਯੂਕੇ ਇਸ ਵੇਲੇ ਇੱਕ ਕਾਫੀ ਮੁਸ਼ਕਲ ਦੌਰ ਚੋਂ ਨਿਕਲ ਰਿਹਾ ਵੈਸੇ ਤਾਂ ਸਾਰੀ ਦੁਨੀਆਂ ਤੇ ਆ ਤੇ ਪ੍ਰਾਈਮ ਮਿਨਿਸਟਰ ਬਣਨ ਦਾ ਮੌਕਾ ਹੀ ਇਸ ਕਰਕੇ ਮਿਲਿਆ ਕਿ ਉਹ ਜਿਹੜੇ ਬਿਲਕੁਲ ਚੈਲੰਜਸ ਪ੍ਰਾਈਮ ਮਿਨਿਸਟਰ ਜਿਹੜੀ ਪਹਿਲੇ ਉਹ ਰਿਜ਼ਾਈਨ ਦੇ ਗਈ ਬਿਲਕੁਲ ਉਹਨਾਂ ਨੇ ਹੱਥ ਖੜੇ ਕਰਦੇ ਮੇਰੇ ਕੋਲ ਨਹੀਂ ਸਮਝਦਾ ਬਿਲਕੁਲ ਬਿਲਕੁਲ ਤੇ ਹੁਣ ਸਾਡਾ ਜਿਹੜਾ ਇੱਕ ਭਾਰਤੀ ਮੂਲ ਦਾ ਉਹ ਕਹਿੰਦਾ ਮੈਂ ਉਹਨੇ ਚੈਲੰਜ ਐਕਸੈਪਟ ਕੀਤਾ ਦੇਖੋ ਜੀ ਇਹ ਹੌਸਲਾ ਆ ਉਹਦੀ ਕਾਬਲੀਅਤ ਆ ਠੀਕ ਇਸ ਕਰਕੇ ਇਹ ਹੈ ਕਿ ਦੇਖੋ ਮੌਕਾ ਮਿਲਿਆ ਤੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਰਿਸ਼ੀ ਸੁਨਕ ਦੇ ਵਿੱਚ ਕੈਪੇਬਿਲਿਟੀ ਹੈ ਔਰ ਉਹਨੇ ਚਾਂਸਲਰ ਆਫ ਐਕਸਚੈਕਰ ਹੁੰਦਿਆਂ ਵੀ ਕੋਵਿਡ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਅੱਛਾ ਜਿਹੜੀ ਯੂਕੇ ਦੀ ਇਕਾਨਮੀ ਉਹਨੂੰ ਮਤਲਬ ਕਿ ਲਗਾਤਾਰ ਚੱਲਦੇ ਰੱਖਿਆ ਔਰ ਹਰ ਇੱਕ ਬਿਜ਼ਨਸ ਦੀ ਪਰਸਨਲ ਲੈਵਲ ਤੇ ਹਰ ਇੱਕ ਪਰਸਨ ਦੀ ਮਦਦ ਕੀਤੀ ਕਿ ਕੋਵਿਡ ਦਾ ਘੱਟ ਤੋਂ ਘੱਟ ਅਸਰ ਹੋਵੇ ਔਰ ਵਾਕਈ ਇਹ ਗੱਲ ਸਹੀ ਹੈ ਕਿ ਚਰਚਾ ਚ ਰਹੇ ਉਸ ਵੇਲੇ ਹਮੇਸ਼ਾ ਜੀ ਉਹ ਸਾਡੇ ਬੋਰਿਸ ਜੌਨਸਨ ਹਮੇਸ਼ਾ ਹੀ ਉਹ ਉਹਨਾਂ ਦੀਆਂ ਹੁੰਦੀਆਂ ਸੀਗੀਆਂ ਜਿਹੜੀਆਂ ਨਿਊਜ਼ ਦੇ ਵਿੱਚ ਆਉਂਦੇ ਸੀਗੇ ਡੇਲੀ ਉਹ ਆਲਮੋਸਟ ਦੱਸਦੇ ਹੁੰਦੇ ਸੀ ਕੀ ਕਰਨਾ ਚਾਹੀਦਾ ਫਿਰ ਇਕਾਨਮੀ ਨੂੰ ਬਹੁਤ ਚੰਗੀ ਤਰ੍ਹਾਂ ਉਹਨਾਂ ਨੇ ਮੈਨੇਜ ਕੀਤਾ ਸੋ ਬਹੁਤ ਵਧੀਆ ਜਿਹੜਾ ਅੱਗੇ ਕੈਨੇਡਾ ਬਾਰੇ ਚਰਚਾ ਹੁੰਦੀ ਸੀ ਵੀ ਉੱਥੇ ਮਲਟੀਕਲਚਰ ਸੋਸਾਇਟੀ ਹੈ ਉੱਥੇ ਸਾਡੇ ਮਿਨਿਸਟਰ ਵੀ ਬਣਦੇ ਨੇ ਪ੍ਰੀਮੀਅਰ ਵੀ ਬਣੇ ਉਜਲ ਦਸਾਂਝ ਹੋਈ ਬਈ ਯੂਕੇ ਦੇ ਬਾਰੇ ਯੂਕੇ ਚ ਐਮਪੀ ਤੇ ਮਿਨਿਸਟਰ ਤਾਂ ਪਹਿਲਾਂ ਰਹੇ ਨੇ ਆਪਣੇ ਇੰਡੀਅਨ ਮੂਲ ਦੇ ਬਿਲਕੁਲ ਪਰ ਪੀਐਮ ਦਾ ਬਣਨਾ ਮੇਰੇ ਖਿਆਲ ਪਹਿਲੀ ਵਾਰੀ ਬਣਿਆ ਕੋਈ ਇਸ ਤਰ੍ਹਾਂ ਦਾ ਹਾਂਜੀ ਪਹਿਲੀ ਵਾਰ ਇਨਫੈਕਟ ਐਮਪੀ ਸਾਡੇ ਰਹੇ ਯੂਕੇ ਦੇ ਵਿੱਚ ਦੋ ਤਿੰਨ ਪਾਰਟੀਆਂ ਨੇ ਲਿਬਰਲ ਵੀ ਨੇ ਲੇਬਰ ਪਾਰਟੀ ਹੈ ਤੇ ਕੰਜ਼ਰਵੇਟਿਵ ਪਾਰਟੀ ਹੈ ਜਿਹਨਾਂ ਨੂੰ ਸਟੋਰੀ ਪਾਰਟੀ ਵੀ ਕਹਿ ਦਿੰਦੇ ਹਾਂ ਤੇ ਆਪਾਂ ਨੂੰ ਪਤਾ ਹੀ ਹੈ ਜਿਵੇਂ ਕਿ ਜਿਹੜੀ ਲੇਬਰ ਹੈ ਉਹ ਸੋਸ਼ਲਿਸਟ ਪਾਰਟੀ ਆ ਤੇ ਆਪਣੇ ਜਿਹੜੀ ਟੋਰੀ ਪਾਰਟੀ ਜਾਂ ਆਪਣੇ ਕੰਜ਼ਰਵੇਟਿਵ ਪਾਰਟੀ ਇਹਨਾਂ ਨੂੰ ਆਪਾਂ ਕੈਪੀਟਲਿਸਟ ਪਾਰਟੀ ਵੀ ਕਹਿ ਸਕਦੇ ਹਾਂ ਤੇ ਸਾਡੀ ਜਿਹੜੀ ਪੰਜਾਬੀ ਜਾਂ ਸਾਡਾ ਇੰਡੀਅਨ ਡਾਇਸਪੋਰਾ ਉਹਨਾਂ ਦੇ ਵੀ ਆਪੋ ਆਪਣੇ ਖਿਆਲਤ ਆ ਤੇ ਵੈਸੇ ਲੇਬਰ ਪਾਰਟੀ ਸਾਡੇ ਇੰਡੀਅਨਸ ਦੇ ਵਿੱਚ ਕਾਫੀ ਪਾਪੂਲਰ ਆ ਪਰ ਟੋਰੀ ਪਾਰਟੀ ਜਾਂ ਕੰਜ਼ਰਵੇਟਿਵ ਨੇ ਵੀ ਦੇਖਿਆ ਕਿ ਜਿਹੜਾ ਸਾਡਾ ਇੰਡੀਅਨ ਡਾਇਸਪੋਰਾ ਉਹਨੇ ਜੀ ਕੰਟਰੀਬਿਊਟ ਬਹੁਤ ਕੀਤਾ ਆਪਣੇ ਸਾਰੇ ਮੁਲਕਾਂ 'ਚ ਪਰ ਯੂਕੇ ਦੇ ਵਿੱਚ ਸਾਡੀ ਜਿਹੜੀ ਕੰਟਰੀਬਿਊਸ਼ਨ ਆ ਇਸ ਐਸਟਰੋਨੋਮਿਕਲ ਜਿਵੇਂ ਕਹਿ ਲਏ ਕਿ ਇੱਕ ਰੈਕੋਰਡ ਲੈਵਲ ਆ ਜੇ ਆਪਾਂ ਇੰਡੀਅਨ ਪਾਪੂਲੇਸ਼ਨ ਕਹੀਏ ਵੀ ਲੈਸ ਦੈਨ 2% ਪਰ 20% ਦਾ ਟੈਕਸ ਪੇਡ ਇਜ਼ ਬਾਈ ਇੰਡੀਅਨਸ ਇਨ ਯੂਕੇ ਅੱਛਾ ਸੋ ਇੰਡੀਅਨ ਕੰਪਨੀਆਂ ਖਾਸ ਕਰਕੇ ਮੈਂ ਪੰਜਾਬੀਆਂ ਬਾਰੇ ਵੀ ਕਹਿ ਸਕਦਾ ਕਿ ਸਾਡੇ ਪੰਜਾਬੀ ਵੀ ਬਹੁਤ ਮੱਲਾ ਮਾਰਦੇ ਨੇ ਸਾਡੀ ਜਿਹੜੀਆਂ ਕੰਪਨੀਜ਼ ਨੇ ਬਹੁਤ ਵੱਡੇ ਵੱਡੇ ਐਮਪਾਇਰਸ ਨੇ ਉਹਨਾਂ ਦੀ ਕੰਟਰੀਬਿਊਸ਼ਨ ਇਕਾਨਮੀ ਨੂੰ ਬਹੁਤ ਹੈ ਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇੱਕ ਇੰਡੀਅਨ ਮੂਲ ਦਾ ਪ੍ਰਾਈਮ ਮਿਨਿਸਟਰ ਰਿਪ੍ਰੈਜੈਂਟੇਟਿਵ ਹੈ ਦੁਨੀਆ ਦੇ ਯੂਕੇ ਦਾ ਪ੍ਰਾਈਮ ਮਿਨਿਸਟਰ ਇਜ਼ ਅ ਲੀਡਿੰਗ ਫਿਗਰ ਵਰਲਡ ਵਾਈਡ ਜਿਹਨਾਂ ਨੇ 200 ਸਾਲ ਸਾਡੇ ਤੇ ਰਾਜ ਕੀਤਾ ਹੈ ਉੱਥੇ ਅੱਜ ਇੰਡੀਅਨ ਜਿਹੜਾ ਮੂਲ ਦਾ ਪ੍ਰਾਈਮ ਮਿਨਿਸਟਰ ਹੈ ਬਿਲਕੁਲ ਤੇ ਕੀ ਹੁਣ ਇਹ ਕਹਿ ਸਕਦੇ ਹਾਂ ਕਿ ਜਿਹੜਾ ਯੂਕੇ ਨੂੰ ਵੀ ਇੱਕ ਮਲਟੀਕਲਚਰਲ ਜਿਹੜਾ ਸਿਸਟਮ ਵਾਲਾ ਮੁਲਕ ਮੰਨਿਆ ਜਾਏਗਾ ਬਿਲਕੁਲ ਬਲੀ ਸਾਹਿਬ ਨਹੀਂ ਇਨਫੈਕਟ ਜਿਹੜੀ ਅਸਿਮੀਲੇਸ਼ਨ ਹੈ ਨਾ ਜਿਵੇਂ ਕਹਿ ਲਓ ਵੀ ਹੁਣ ਜਨਰੇਸ਼ਨ ਮੇਰੀ ਵੀ 3rd generation ਹੈ ਉੱਥੇ ਸੋ ਇਹ ਕਹਿਣਾ ਹੈ ਭਾਵ ਕਿ ਯੂਕੇ ਦੇ ਵਿੱਚ ਅਸਿਮੀਲੇਸ਼ਨ ਬਹੁਤ ਅੱਛੇ ਤਰੀਕੇ ਨਾਲ ਹੋਈ ਆ ਐਕਸੈਪਟੈਂਸ ਬਹੁਤ ਜ਼ਿਆਦਾ ਹੈ ਕਿ ਜਿਹੜੀ ਸਾਡੀਆਂ ਨੈਕਸਟ ਜਨਰੇਸ਼ਨ ਆ ਉਹਨਾਂ ਨੂੰ ਬਹੁਤ ਅਪੋਰਚੁਨਿਟੀਜ਼ ਹੈ ਆਪਾਂ ਨੂੰ ਪਤਾ ਕਿ ਜਿਹੜੇ ਯੂਕੇ ਦਾ ਸਿਸਟਮ ਆ ਚਾਹੇ ਐਜੂਕੇਸ਼ਨ ਸਿਸਟਮ ਆ ਚਾਹੇ ਹੈਲਥ ਸਿਸਟਮ ਆ ਜਾਂ ਲਾਅ ਐਂਡ ਆਰਡਰ ਆ ਜਾਂ ਜਨਰਲੀ ਜੋ ਸਿਸਟਮ ਆ ਇਟ ਇਜ਼ ਵੈਰੀ ਗੁੱਡ ਸਿਸਟਮ ਜਿਵੇਂ ਆਪਾਂ ਵਰਲਡ ਵਾਈਡ ਆਪਾਂ ਲਈਏ ਇਸ ਕਰਕੇ ਉੱਥੇ ਅਪੋਰਚੁਨਿਟੀ ਸਾਰਿਆਂ ਲਈ ਇਹਦਾ ਐਗਜ਼ਾਮਪਲ ਆ ਜੀ ਸਾਡੇ ਬੱਚਿਆਂ ਵਾਸਤੇ ਐਗਜ਼ਾਮਪਲ ਆ ਬਈ ਇਫ ਰਿਸ਼ੀ ਕੈਨ ਡੂ ਇਟ ਵੀ ਕੈਨ ਡੂ ਇਟ ਸੋ ਕਹਿਣ ਦਾ ਭਾਵ ਇਹ ਆ ਕਿ ਹਾਂ ਉੱਥੇ ਅਪੋਰਚੁਨਿਟੀਜ਼ ਹੈਗੀਆਂ ਪਰ ਨਾਲ ਦੀ ਨਾਲ ਜਿਹੜੀ ਐਕਸੈਪਟੈਂਸ ਆ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜੀ ਕਿ ਹੁਣ ਅੱਜ ਦੁਨੀਆ ਗਲੋਬਲ ਆ ਥੋੜਾ ਚਿਰ ਪਹਿਲਾਂ ਯੂਕੇ ਦੇ ਵਿੱਚ ਇੱਕ ਰਿਸੈਸ਼ਨ ਆਇਆ ਸੀਗਾ ਤੇ ਕੁਛ ਬ੍ਰਿਟਿਸ਼ ਜਿਹੜੀ ਮੋਟਰ ਇੰਡਸਟਰੀ ਕਾਫੀ ਡਿਫੀਕਲਟੀ ਦੇ ਵਿੱਚ ਸੀਗੀ ਤੇ ਫੈਕਟਰੀਜ਼ ਵਰ ਕਲੋਜ਼ਿੰਗ ਤੇ ਉਦੋਂ ਸਾਡੇ ਟਾਟਾ ਕੰਪਨੀ ਆਪਣੇ ਜਿਹੜੇ ਉਹਨਾਂ ਦੇ ਹੈਡ ਨੇ ਰਤਨ ਟਾਟਾ ਤੇ ਉਹ ਸਾਡੇ ਗਏ ਉਹਨਾਂ ਨੇ ਹੀ ਸੇਵ ਦ ਯੂਕੇ ਬ੍ਰਿਟਿਸ਼ ਮੋਟਰ ਇੰਡਸਟਰੀ ਅੱਛਾ ਤੇ ਉਹ ਮੈਨੂੰ ਉਦੋਂ ਲੋਕਾਂ ਨੇ ਪੁੱਛਣਾ ਕਿਉਂਕਿ ਹਾਂ ਮੈਂ ਆਈ ਵਾਜ਼ ਇਨ ਦਾ ਹੋਸਪਿਟੈਲਿਟੀ ਬਿਜ਼ਨਸ ਸਾਡੇ ਪਬਸ ਕਲੱਬ ਸੀਗੇ ਹੂਜ਼ ਮਿਸਟਰ ਟਾਟਾ ਤੇ ਅਸੀਂ ਉਹਨੂੰ ਦੱਸਣਾ ਵੀ ਮਿਸਟਰ ਰਤਨ ਟਾਟਾ ਹੈਡ ਆਫ ਟਾਟਾ ਗਰੁੱਪ ਆਫ ਕੰਪਨੀਜ਼ ਤੇ ਕਹਿਣ ਦਾ ਭਾਵ ਕਿ ਹੁਣ ਜਿਹੜੀ ਦੁਨੀਆ ਹੈ ਨਾ ਪਿਛਲੇ ਮੈਂ ਕਹਿੰਦਾ 10 ਸਾਲ ਤੋਂ ਜ਼ਿਆਦਾ ਗਲੋਬਲ ਹੋਈ ਆ
Indian companies are going to UK, creating jobs and building links, and UK companies are coming to India. So इस तरह global या होर भी जिहड़े countries दे उन्हां दे भी इस तरह ही जी टू जी रिलेशनशिप चलते आ रहे हैं और बढ़िया हो रहे हैं। आप देखो चैलेंज की ने वो तो करा बाद आप परसनल जो प्राइम मिनिस्टर बने थोड़ी परसनल लाइफ बारे उन्होंने एरिए बारे उन्होंने हल्के बारे चर्चा करा उस तो पहले मैं थोड़ी जी जानकारी दे दिया कि जी असी कट्ठी की है कि उसका पिछोकड़ की है जो अस कहने पंजाबी मूल दे इंडियन मूल दे ने जो साडे डेस्को ने पड़ताल की वह चाहे कि ऋषि मूल गुजरांवाला जिहड़ा पाकिस्तान का जिला है जिहड़ा बिल्कुल उस उत्थों दे रहण वाले पंजाबी खत्री परिवार दे पोते ने ते उहदे दादा रामदास सूनक 30s दे विच 1930 दे विच गुजरांवाला च होए उदों कोई दंगे होए सी उत्थे ते उदों उत्थे शिफ्ट करके नरोबी चले गए 1935 च मतलब 1935 अफरीका चले गए सी ਤੇ ਉਹ ਗੁਜਰਾਂਵਾਲਾ ਜਿਹੜਾ ਕਿ ਇਸ ਵੇਲੇ ਪਾਕਿਸਤਾਨ ਚ ਪਰ ਜਿਹੜਾ ਪਹਿਲਾਂ ਓਲਡ ਪੰਜਾਬ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਸੀ ਜਾਂ ਇਕੱਠਾ ਪੰਜਾਬ ਸੀ ਉਹਦੇ ਵਿੱਚ ਉਹ ਜੰਮੇ ਸੀਗੇ ਮਤਲਬ ਪੰਜਾਬੀ ਮੂਲ ਤਾਂ ਸਾਫ ਹੀ ਹੈ ਤੇ ਨਰੋਬੀ ਚ ਇੱਕ ਕਲਰਕ ਦੀ ਨੌਕਰੀ ਕੀਤੀ ਕਹਿੰਦੇ ਉੱਥੇ ਜਾ ਕੇ ਦਾਦਾ ਨੇ ਉੱਥੇ ਜਾ ਕੇ ਤੇ ਰਿਸ਼ੀ ਦੀ ਦਾਦੀ ਸੁਹਾਗ ਰਾਣੀ ਉਸ ਵੇਲੇ ਆਪਣੀ ਸੱਸ ਨਾਲ ਦਿੱਲੀ ਆ ਗਏ ਸਨ ਜਿੱਥੋਂ 1937 ਵਿੱਚ ਫਿਰ ਨਰੋਬੀ ਚਲੇ ਗਏ ਇਹ ਯਾਨੀ रामदास से सुहाग रानी के 6 बच्चे सन जिन्हां दे 3 लड़के 3 लड़कियां ऋषि मुनक दे पिता जशवंत सुनक दा जन्म 1949 च नरोबी च होया सी ग्रेट ओ नरोबी दे जन्म पिया सी ते ओ 1966 च लिवरपूल आ गए ते यूनिवर्सिटी आफ लिवरपूल च मेडिसिन दी पढ़ाई पढ़े यशवीर सुनक ने 1977 च ऊषा नाल विआह करवा लिया ते 3 साल बाद 12 मई 1980 नूं ऋषि सूनक दा जन्म होया 1980 दा जन्म ही देखो किड्डी छोटी उम्र बहुत वधिया जी और डॉक्टरी दी पढ़ाई कीती और अगली अग्गा तुसीं दसणा अच्छा सो इह पिछोकड़ जिहड़ा असीं मोटा जिहा वेरवा इहदा कढ़िया ते अग्गे तुसीं दसो वी हुण उत्थे किस तरह रहिंदे ने की कीता उहनां ने उहनां दी की क्वालिफिकेशन है बिल्कुल जां किस एरिए दे नुमाइंदे ने बिल्कुल बहुत अच्छे जी मैं ए बड़ी खुशी महसूस करदा कि ऋषि सुनक दा भी संबंध साउथहैम्पटन आ ते साडा भी साडी रिश्तेदारी आ अच्छा मेरा बड़ा बेटा हरकमल लिजर उथे व्याह होया मेरी उस हल्के नु डिपेंड कर हां जी मेरी बेटी डॉटर इन लॉ रूबी निजर भी साउथहैम्पटन तो आ ते परिवार सारा ते उहनां दा जॉइंट फैमिली काफी साउथहैम्पटन दे काफी मेन मन्ने परमन्ने परिवार है बिलोंग करते हैं ते ऋषि सुनक भी साउथहैम्पटन दे विचों सो एक लिंक हो जाता वैसे चलो अपना बीइंग पंजाबी कह लो जां अपना इंडियन कह लो तां लिंक तां है ही है पर मैनूं भी ये पता लगा कि हां उन्होंने अपनी मुढ़ली लड़ाई जिहड़ी साउथहैम्पटन तों कीती है तुहाडे रिश्तेदारां दीआं वोटां दा भी रोल हैगा उहदे च पीपी हुण नहीं ओह चलो उहनां दी जिहड़ी कंस्टीट्यूएंसी ओह डिफरेंट एरिया दे विच हुण इस वेले पर फिर भी जिहड़ा तुहाडा पिछोकड़ तां पिछोकड़ हुंदा जिथों तुसीं पले आ उहनां दे फादर साहब जीपी सी ਤੇ ਉਹਨਾਂ ਦੇ ਮਦਰ ਦੀ ਕੈਮਿਸਟ ਦੀ ਸ਼ਾਪ ਸੀ ਜਿਹੜਾ ਨਾਲ ਜਿਹੜੀ ਕੈਮਿਸਟ ਸਾਡੇ ਚਲਾਉਂਦੇ ਨੇ ਨਾ ਤੇ ਰਿਸ਼ੀ ਨੇ ਆਮ ਬੱਚਿਆਂ ਵਾਂਗੂ ਪੜ੍ਹਾਈ ਕੀਤੀ ਆ ਉਹਨੇ ਪਾਰਟ ਟਾਈਮ ਜੋਬਸ ਵੀ ਕੀਤੀਆਂ ਪਰ ਇੰਟੈਲੀਜੈਂਟ ਤਾਂ ਸੀ ਪੇਰੈਂਟਸ ਵੀ ਇੰਟੈਲੀਜੈਂਟ ਸੀ ਆਪ ਵੀ ਇੰਟੈਲੀਜੈਂਟ ਸੀ ਔਰ ਉਸਨੇ ਆਕਸਫੋਰਡ ਯੂਨੀਵਰਸਿਟੀ ਤੇ ਉਸਨੇ ਆਪਣੇ ਅਮਰੀਕਾ ਤੋਂ ਵੀ ਪੜ੍ਹਾਈ ਕੀਤੀ ਆ ਗ੍ਰੈਜੂਏਟ ਅੱਗੀ ਗੱਲ ਜਿਹੜਾ ਸਹੁਰਾ ਪਰਿਵਾਰ ਮਿਲਿਆ ਉਹ ਦੱਸੋ ਉਹ ਦੇਖੋ ਜੀ ਉਹ ਕੁਦਰਤੀ ਆਪਾਂ ਕਹਿ ਸਕਦੇ ਹਾਂ ਅੰਜਲ ਹੁੰਦਾ ਤੇ ਉਹਦੀ ਜਿਹੜੀ ਆਪਣੇ ਰਿਸ਼ੀ ਸੁਨਕ ਦੀ ਸ਼ਾਦੀ ਹੋਈ ਆ ਇਨਫੋਸਿਸ ਦੇ ਜਿਹੜੇ ਆਪਣੇ ਨਰਾਇਣਾ ਮੂਰਤੀ ਨੇ ਉਹਨਾਂ ਨੇ ਦੇਖੋ ਜੀ ਇਨਫੋਸਿਸ ਫੈਮਿਲੀ ਦੇ ਜੁਆਈ ਨੇ ਤੇ ਜਿਵੇਂ ਅੱਜ ਕੱਲ ਹੁਣ ਮੈਂ ਪੜਿਆ ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ ਕਿ 700 million ਦੀ ਜਿਹੜੀ ਪ੍ਰੋਪਰਟੀ ਆ ਉਹਦੇ ਮਾਲਕ ਨੇ ਤੇ ਇਹ ਵੀ ਕੱਲੀ ਕੁੜੀ ਹੈ ਉਹ ਕੱਲੀ ਕੁੜੀ ਹਾਂਜੀ ਇਹ ਵੀ ਇੱਕ ਉਹਨਾਂ ਦਾ ਸੁਭਾਗਿਆ ਆ ਕਹਿ ਲਓ ਉਹਨਾਂ ਦਾ ਮਤਲਬ ਪਰ ਮੈਂ ਇਹ ਕਹਿੰਦਾ ਵੀ ਜਿਹੜੀ ਇਹ ਜਿਹੜੀ ਫਾਈਨੈਂਸ਼ੀਅਲ ਹੈ ਨਾ ਜੀ ਉਹਦੇ ਨਾਲ ਉਹ ਜਿਹੜੀ ਵੱਡੀ ਗੱਲ ਉਹਨਾਂ ਦੀ ਪ੍ਰਾਪਤੀ ਆ ਚਾਹੇ ਉਹਨਾਂ ਦੀ ਐਜੂਕੇਸ਼ਨਲ ਬੈਕਗ੍ਰਾਉਂਡ ਆ ਉਹਨਾਂ ਦੇ ਕ੍ਰੈਡੈਂਸ਼ੀਅਲ ਆ ਉਹਨਾਂ ਦੀ ਕਾਬਲੀਅਤ ਆ ਉਹਨਾਂ ਨੇ ਪੋਲਿਟਿਕਸ ਜੁਆਇਨ ਕੀਤੀ 2015 ਦੇ ਵਿੱਚ ਐਮਪੀ ਬਣੇ ਤੇ ਐਮਪੀ ਆਪਣੀ ਕੰਸਟੀਚੁਐਂਸੀ ਉਹਨਾਂ ਨੇ ਦੇਖਿਆ ਮੈਂ ਉਹਨਾਂ ਦਾ ਜਿਹੜਾ ਬੈਕਗ੍ਰਾਉਂਡ ਕਿ ਕਿਵੇਂ ਉਹ ਕਮਿਊਨਿਟੀ ਦੇ ਨਾਲ ਮੈਨੂੰ ਇਹ ਪਤਾ ਲੱਗਾ ਜੀ ਮੈਂ ਵੀ ਸੋਰਸਿਸ ਤੋਂ ਕਿ ਉਹ ਮੰਦਿਰ ਦੇ ਵਿੱਚ ਜਾਂਦੇ ਸੀਗੇ ਹਮੇਸ਼ਾ ਪੂਜਾ ਕਰਦੇ ਸੀ ਭੰਡਾਰੇ ਦੇ ਵਿੱਚ ਵੀ ਉਹ ਆਪ ਰੋਟੀਆਂ ਵੇਲਦੇ ਵੀ ਤੁਸੀਂ ਦੇਖੇ ਹੋਣੇ ਆ ਅੱਜ ਕੱਲ ਬੜੀਆਂ ਮੂਵੀਜ਼ ਚੱਲ ਰਹੀਆਂ ਨੇ ਮਤਲਬ ਵੈਰੀ ਵੈਲ ਕਨੈਕਟਡ ਐਟ ਗ੍ਰਾਸ ਰੂਟ ਲੈਵਲ ਹਾਂਜੀ ਸੋ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਇਹ ਹੈ ਕਿ ਜਿਹੜੀ ਤਰੱਕੀ ਕੀਤੀ ਹੈ ਨਾ ਜੀ ਮੈਂ ਇਹ ਕਹਿੰਦਾ ਕਿ ਉਹਨਾਂ ਦੀ ਕਾਬਲੀਅਤ ਆ ਹੀ ਇਜ਼ ਅ ਵੈਰੀ ਗੁੱਡ ਓਰੇਟਰ ਵੈਰੀ ਗੁੱਡ ਸਪੀਕਰ ਆਪਾਂ ਕਹਿ ਸਕਦੇ ਹਾਂ ਜੋ ਕਿ ਲੀਡਰਸ਼ਿਪ ਵਾਸਤੇ ਬਹੁਤ ਜ਼ਰੂਰੀ ਹੁੰਦੀ ਆ ਤੇ ਨਾਲ ਕ੍ਰੈਡੈਂਸ਼ੀਅਲ ਨੇ ਰਿਸ਼ੀ ਸੁਨਕ ਦੇ ਤੇ ਉਹਨਾਂ ਨੇ ਦੇਖ ਲਓ ਵੀ ਮਤਲਬ 2015 ਤੋਂ ਲੈ ਕੇ
ਦੋ ਵਾਰੀ 2017 2019 ਦੇ ਵਿੱਚ ਰੀਇਲੈਕਟ ਹੋਣਾ ਤੇ ਉਸ ਤੋਂ ਬਾਅਦ ਹੁਣ 2019 ਤੋਂ ਫਿਰ ਦੇਖ ਲਓ ਵੀ 2022 ਤੇ ਇੱਕ ਪੀਐਮ ਦੇ ਅਹੁਦੇ ਤੇ ਪਹੁੰਚਣਾ ਇੱਕ ਬਹੁਤ ਵੱਡੀ ਪ੍ਰਾਪਤੀ ਆ ਜੋ ਕਿ ਦੁਨੀਆਂ ਤੇ ਐਗਜ਼ਾਮਪਲ ਆ ਪਰ ਇਹਦੇ ਨਾਲ ਹੀ ਮੈਂ ਕਹਿੰਦਾ ਵੀ ਸਾਡਾ ਜਿਹੜਾ ਉੱਥੇ ਡੈਮੋਕ੍ਰੇਟਿਕ ਸਿਸਟਮ ਹੈ ਉਹਦੀ ਵੀ ਦਾਦ ਦਿੰਦੇ ਹਾਂ ਵੀ ਉਹ ਇਹ ਨਹੀਂ ਹੈਗਾ ਕਿ ਉਹ ਹਰ ਕੋਈ ਵੀ ਕੈਪੇਬਲ ਜਿਹੜਾ ਕਾਬਲ ਇਨਸਾਨ ਆ ਉਹਨੂੰ ਮੌਕਾ ਦਿੱਤਾ ਗਿਆ ਸਕਦਾ ਉਹਦਾ ਇਹ ਨਹੀਂ ਦੇਖਿਆ ਜਾਂਦਾ ਰੰਗ ਕਲਰ ਨਹੀਂ ਪਤਾ ਸੀ ਕਿ ਪੜ੍ਹਿਆ ਲਿਖਿਆ ਵੈਲ ਕਨੈਕਟਡ ਐਕਸਪੀਰੀਅੰਸ ਆ ਮੈਨੂੰ ਕਹਿਣਾ ਮੈਨਜੀਤ ਵਟ ਦਾ ਹੈਲ ਯੂ ਡੂਇੰਗ ਯਾਰ ਮਤਲਬ ਇਸ ਤਰ੍ਹਾਂ ਪਿਆਰ ਨਾਲ ਕਹਿਣਾ ਕਿ ਤੈਨੂੰ ਪੰਜਾਬ ਹੋਣਾ ਚਾਹੀਦਾ ਯੂ ਸ਼ੁਡ ਬੀ ਵਰਕਿੰਗ ਬਿਟਵੀਨ ਇੰਡੀਆ ਐਂਡ ਯੂਕੇ ਹੁਣ ਆਪਣਾ ਇੰਡੀਆ ਯੂਕੇ ਬਿਜ਼ਨਸ ਕੌਂਸਲ ਆ ਆਪਣੀ ਸੀ ਆਈ ਆਈ ਹੈ ਬਹੁਤ ਸਾਰੀਆਂ ਆਰਗਨਾਈਜੇਸ਼ਨ ਆ ਜਿਵੇਂ ਆਪਣੇ ਉਹ ਜਿਹੜੀਆਂ ਇੰਡੀਆ ਤੇ ਆਪਣੇ ਯੂਕੇ ਦੇ ਨਾਲ ਕੋਲੈਬੋਰੇਟ ਕਰਾਉਂਦੀਆਂ ਨੇ ਸੋ ਆਈ ਥਿੰਕ ਇਹ ਜਿਹੜੀ ਰਿਸ਼ੀ ਸੁਨਕ ਦਾ ਪੀਐਮ ਬਣਨਾ ਜੀ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਆ ਬਿਗਨਿੰਗ ਆਫ ਨਿਊ ਏਰਾ ਯੂਕੇ ਵਾਸਤੇ ਵੀ ਤੇ ਇੰਡੀਆ ਯੂਕੇ ਦੇ ਰਿਲੇਸ਼ਨਸ਼ਿਪ ਬਿਲਕੁਲ ਇੰਡੀਆ ਯੂਕੇ ਦੇ ਰਿਲੇਸ਼ਨਸ਼ਿਪ ਵਾਸਤੇ ਤੇ ਹੁਣ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਹਾਂ ਹੋਰ ਵੀ ਵਧੀਆ ਹੋਣਗੇ ਹਾਂਜੀ ਉਧਰ ਸਾਡੇ ਆਪਣੇ ਇੰਡੀਆ ਦੀ ਵੀ ਹੈ ਟੈਂਡੈਂਸੀ ਕਿ ਆਪਣਾ ਯੂਕੇ ਨਾਲ ਵੱਧ ਤੋਂ ਵੱਧ ਆਪਣਾ ਟ੍ਰੇਡ ਸਾਡਾ ਸ਼ੁਰੂ ਹੋਵੇ ਫਰੀ ਟ੍ਰੇਡ ਸ਼ੁਰੂ ਹੋ ਰਿਹਾ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਵੀ ਯੂਕੇ ਦੇ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਅੱਛੇ ਸੰਬੰਧ ਨੇ ਔਰ ਕੰਮ ਕਰ ਰਹੇ ਨੇ ਕਿ ਸਾਡਾ ਜਿਹੜਾ ਟ੍ਰੇਡ ਆ ਸਾਡਾ ਵਧੇ ਯੂਕੇ 'ਚ ਇਸ ਵੇਲੇ ਲੋੜ ਹੈ ਜੀ ਕੋਵਿਡ ਕਰਕੇ ਫਿਰ ਯੂਕਰੇਨ ਦੀ ਵਾਰ ਕਰਕੇ ਇਸ ਵੇਲੇ ਰਾਈਜ਼ਿੰਗ ਕੋਸਟ ਆਫ ਲਿਵਿੰਗ ਆਪਾਂ ਸਾਰੇ ਜਾਣਦੇ ਹਾਂ ਸਟੋਰਸ ਦੇ ਵਿੱਚ ਜਿਹੜਾ ਸਾਡੇ ਉੱਥੇ ਕਮੋਡਿਟੀਜ਼ ਨੇ ਉਹਨਾਂ ਦੇ ਵਿੱਚ ਵੀ ਸਪਲਾਈ ਪ੍ਰੋਬਲਮ ਹੈ ਸੋ ਸਾਡਾ ਇੰਡੀਆ ਪੰਜਾਬ ਇਨਫੈਕਟ ਮੈਂ ਕਹਿ ਸਕਦਾ ਕਿ ਇਟ ਕੈਨ ਬੀ ਸੋਰਸ ਆਫ ਜਿਹੜੇ ਸਾਡੇ ਫੂਡ ਪ੍ਰੋਡਕਟਸ ਹੈਗੇ ਆ ਪੰਜਾਬ ਕੈਨ ਐਕਟ ਲਾਈਕ ਏ ਫੂਡ ਫੈਕਟਰੀ ਆਫ ਦਾ ਵਰਲਡ ਸਪੈਸ਼ਲੀ ਫੋਰ ਯੂਕੇ ਵਾਸਤੇ ਵੀ ਸਾਡਾ ਜਿਹੜਾ ਟ੍ਰੇਡ ਆ ਖੋਲ੍ਹਣਾ ਚਾਹੀਦਾ ਤੇ ਹੋਰ ਸਾਡਾ ਟ੍ਰੇਡ ਹੋਣਾ ਚਾਹੀਦਾ ਕੋਈ ਕਦੇ ਪਰਸਨਲ ਉਹਨਾਂ ਨਾਲ ਹੋਈ ਹੋਵੇ ਕਦੇ ਜਾ ਕਿਸੇ ਪ੍ਰੋਗਰਾਮ ਚ ਉਹਦੇ ਤੁਸੀਂ ਸ਼ਾਮਲ ਹੋਏ ਹੋ ਏਦਾਂ ਕਿਤੇ ਹੋਇਆ ਉਹਨਾਂ ਨੇ ਇੰਟਰੈਕਸ਼ਨ ਨਹੀਂ ਮੇਰੀ ਪਰਸਨਲ ਲੈਵਲ ਤੇ ਨਹੀਂ ਪਰ ਮੇਰੀ ਇਨਫੈਕਟ ਆਪਣੇ ਪਾਰਟੀ ਲੈਵਲ ਤੇ ਹੁੰਦੀ ਰਹਿੰਦੀ ਆ ਸਾਡੇ ਐਮ ਪੀ ਨਾਲ ਜਿਵੇਂ ਕਹਿ ਲਓ ਵੀ ਅਕਰੋਸ ਪਾਰਟੀ ਚਾਹੇ ਲੇਬਰ ਦੇ ਐਮ ਪੀ ਆ ਚਾਹੇ ਕੰਜ਼ਰਵੇਟਿਵ ਦੇ ਆ ਪਰ ਮੇਰੇ ਕਈ ਬਹੁਤ ਅੱਛੇ ਦੋਸਤ ਨੇ ਜਿਹੜੇ ਹਾਊਸ ਆਫ ਲਾਰਡ ਵਿੱਚ ਲਾਰਡ ਵੀ ਨੇ ਤੇ ਰਮਿੰਦਰ ਰੇਂਜਰ ਜੀ ਸਾਡੇ ਇੱਕ ਉਹਨਾਂ ਨੂੰ ਵੀ ਆਪਾਂ ਕਨੈਕਟ ਕਰਾਂਗੇ ਗੱਲਬਾਤ ਕਰਾਂਗੇ ਉਹ ਆਪਣੇ ਕੰਜ਼ਰਵੇਟਿਵ ਪਾਰਟੀ ਦੇ ਸਪੋਰਟਰ ਵੀ ਨੇ ਇਨਫੈਕਟ ਦੇ ਬਿਨ ਐਕਚੁਅਲੀ ਉਹਨਾਂ ਸਾਡੇ ਜਿਹੜੇ ਪ੍ਰੀਵੀਅਸ ਐਮ ਪੀ ਆਪਣੇ ਪੀ ਐਮ ਸੀਗੇ ਨਾ ਥਰੇਸਾ ਤੇ ਉਹਨਾਂ ਨੇ ਉਹਨਾਂ ਨੂੰ ਨੋਮੀਨੇਟ ਕੀਤਾ ਸੀਗਾ ਹਾਊਸ ਆਫ ਲਾਰਡ ਦੇ ਵਿੱਚ ਸੋ ਬਹੁਤ ਵਧੀਆ ਰੋਲ ਨਿਭਾ ਰਹੇ ਨੇ ਜੀ ਵਿੱਚ ਕਨੈਕਟਿਵਿਟੀ ਬਿਟਵੀਨ ਇੰਡੀਆ ਐਂਡ ਯੂਕੇ ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਇਹ ਦੱਸੋ ਕਿ ਉੱਥੋਂ ਦੀ ਜਿਹੜੀ ਪੋਲੀਟਿਕਸ ਹੈ ਯੂਕੇ ਦੀ ਉਹਦੇ ਤੇ ਕੀ ਅਸਰ ਪਏਗਾ ਇਹਦਾ ਕਿਉਂਕਿ ਕੰਜ਼ਰਵੇਟਿਵ ਪਾਰਟੀ ਨੂੰ ਤੁਸੀਂ ਦੱਸਿਆ ਹੀ ਜਾਵੇ ਵੀ ਉਹ ਕੈਪੀਟਲਿਸਟ ਪਾਰਟੀ ਮੰਨਿਆ ਜਾਂਦਾ ਦੂਜੀ ਨੂੰ ਸੋਸ਼ਲਿਸਟ ਮੰਨਦੇ ਨੇ ਅੱਗੇ ਹੀ ਕੰਜ਼ਰਵੇਟਿਵ ਪਾਰਟੀ ਨਾਲ ਕਾਫੀ ਇੰਡੀਅਨ ਏਸ਼ੀਅਨ ਆਪਾਂ ਕਹਿ ਲਓ ਵੀ ਜੁੜੇ ਨੇ ਅੱਛਾ ਲਿਬਰ ਪਾਰਟੀ ਨਾਲ ਪਹਿਲਾਂ ਤੋਂ ਜੁੜੇ ਹੋਏ ਆਪਾਂ ਮੈਂ ਤੁਹਾਨੂੰ ਦੱਸਿਆ ਕਿ ਲਿਬਰ ਪਾਰਟੀ ਨਾਲ ਬਹੁਤ ਬਿਲਕੁਲ ਬਿਲਕੁਲ ਹਾਂਜੀ ਪਰ ਹੁਣ ਇਹ ਆ ਕਿ ਹਾਂ ਦੋਨੋਂ ਪਾਰਟੀਆਂ ਨੂੰ ਪਤਾ ਕਿ ਜਿਹੜਾ ਇੰਡੀਅਨ ਡਾਇਸਪੋਰਾ ਵੈਰੀ ਇੰਪੋਰਟੈਂਟ ਹੈ ਇਨਫੈਕਟ ਸਾਡੀ ਉੱਥੇ ਫੋਰਨ ਐਂਡ ਕਾਮਨਵੈਲਥ ਆਫਿਸ ਦੇ ਵਿੱਚ ਮੀਟਿੰਗ ਹੁੰਦੀਆਂ ਰਹਿੰਦੀਆਂ ਉਹ ਅੰਡਰਸਟੈਂਡ ਦੇ ਟਰਾਈ ਟੂ ਅੰਡਰਸਟੈਂਡ ਕਿ ਸਾਡੀਆਂ ਜ਼ਰੂਰਤਾਂ ਕੀ ਨੇ ਤੇ ਕਿਵੇਂ ਅਸੀਂ ਜਿਹੜਾ ਇੰਡੀਅਨ ਡਾਇਸਪੋਰਾ ਕੀ ਰੋਲ ਪਲੇ ਕਰ ਸਕਦਾ ਸੋ ਆਉਣ ਵਾਲੇ ਸਮੇਂ ਵਿੱਚ ਆਈ ਥਿੰਕ ਜਿਹੜੀ ਇੰਟੀਗ੍ਰੇਸ਼ਨ ਆ ਜਾਂ ਜਿਹੜੀ ਪੋਲੀਟੀਕਲ ਜਿਹੜੀ ਹੈਗੀ ਆ ਇਨਵੋਲਵਮੈਂਟ ਆ ਹੋਰ ਵੀ ਜ਼ਿਆਦਾ ਹੋਏਗੀ ਤੇ ਨਾਲ ਦੀ ਨਾਲ ਆਈ ਥਿੰਕ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਯੂਕੇ ਤੇ ਇੰਡੀਆ ਦੇ ਰਿਲੇਸ਼ਨਸ਼ਿਪ ਵੀ ਹੋਰ ਵਧਣਗੇ ਅੱਛੇ ਹੋਣਗੇ ਦੋਨਾਂ ਕੰਟਰੀਜ਼ ਵਾਸਤੇ ਆਈ ਥਿੰਕ ਆਉਣ ਵਾਲਾ ਸਮਾਂ ਬਹੁਤ ਵਧੀਆ ਹੋਏਗਾ ਤੇ ਉਹਨਾਂ ਦਾ ਜਿਹੜਾ ਹੁਣ ਬਾਕੀ ਪਰਿਵਾਰ ਹੈ ਉਹਨਾਂ ਦਾ ਉਹ ਕਿੱਥੇ ਰਹਿੰਦਾ ਰਿਸ਼ੀ ਸੁਨਕ ਦਾ ਹੁਣ ਤਾਂ ਜੀ ਪਹਿਲਾਂ ਨੰਬਰ 11 ਸੀਗੇ ਹੁਣ ਨੰਬਰ 10 ਚ ਸ਼ਿਫਟ ਹੋਣਗੇ ਪਹਿਲਾਂ ਕਿੱਥੇ ਸੀ ਹਾਂ ਨਹੀਂ ਉਹ ਮਤਲਬ ਕਿ ਜਿਵੇਂ ਦੱਸਿਆ ਵੀ ਇਹਨਾਂ ਦਾ ਪੁਰਾਣਾ ਤਾਂ ਪਿਛੋਕੜ ਸਾਊਥਹੈਂਪਟਨ ਹੈ ਫਿਰ ਜਿਵੇਂ ਜਿਵੇਂ ਉਹਨਾਂ ਦੀ ਕੰਸਟੀਚੁਐਂਸੀ ਸੀ ਜਾਂ ਪਰ ਜਿਹੜੇ ਐਮ ਪੀ ਸਾਡੇ ਚਾਹੇ ਜਿੱਥੋਂ ਮਰਜ਼ੀ ਉਹ ਕੰਸਟੀਚੁਐਂਸੀ ਹੋਵੇ ਪਰ ਉਹਨਾਂ ਦਾ ਜਿਹੜਾ ਮੇਨ ਬੇਸ ਤਾਂ ਲੰਡਨ ਹੀ ਹੁੰਦਾ ਸੋ ਲੰਡਨ ਹੀ ਹੈ ਹੁਣ ਤਾਂ ਜੀ ਨੰਬਰ 1 ਐਡਰੈਸ ਹੈ ਸਾਡੇ ਲੰਡਨ ਦਾ ਨੰਬਰ 1 ਨੰਬਰ 10 ਡਾਊਨਿੰਗ ਸਟਰੀਟ ਅੱਛਾ ਉਹਦਾ ਨਾਂ ਜਿਹੜਾ ਪੀ ਐਮ ਦੀ ਜਿਹੜੀ ਰੈਜੀਡੈਂਸ ਹੈ ਉਹਦਾ ਕੀ ਐਡਰੈਸ ਹੈ ਨੰਬਰ 10 ਡਾਊਨਿੰਗ ਸਟਰੀਟ ਅੱਛਾ ਨੰਬਰ 10 ਡਾਊਨਿੰਗ ਸਟਰੀਟ ਨੰਬਰ 11 ਚਾਂਸਲਰ ਆਫ ਐਕਸਚੈਕਰ ਜਿਹੜੇ ਫਾਈਨੈਂਸ ਮਿਨਿਸਟਰ ਕਹ ਲਓ ਉਹਨਾਂ ਦਾ ਸੋ ਰਿਸ਼ੀ ਸੁਨਕ ਜੀ ਨੇ ਇੱਕ ਡੋਰ ਹੀ ਚੇਂਜ ਕੀਤੀ ਹੈ ਨੰਬਰ 11 ਤੋਂ ਨੰਬਰ 10 ਚ ਆਏ ਆ ਪਰ ਨੰਬਰ 10 ਬਹੁਤ ਇੰਪੋਰਟੈਂਟ ਆ ਨੰਬਰ 10 ਹਾਂ ਜੋ ਸਾਰੀ ਦੁਨੀਆ ਦੇ ਵਿੱਚ ਇੰਪੋਰਟੈਂਟ ਆ ਸੋ ਆਈ ਥਿੰਕ ਇਹ ਵੀ ਸਾਡਾ ਦੇਖਣਾ ਰਹੇਗਾ ਕਿ ਉਹਨਾਂ ਵਾਸਤੇ ਚੈਲੰਜਸ ਬਹੁਤ ਹੈ ਇਕਨੋਮਿਕ ਤਾਂ ਹੈ ਹੀ ਹੈ ਜਿਹੜੀ ਹਾਂਜੀ ਤੇ ਮੇਰਾ ਵੀ ਜਿਹੜਾ ਬੈਕਗਰਾਉਂਡ ਯੂਨੀਵਰਸਿਟੀ ਲੰਡਨ ਤੋਂ ਰਿਹਾ ਜੀ ਇਕਨੋਮਿਕ ਸਾਈਕਲ ਤੇ ਰਿਹਾ ਸੈਸ਼ਨ ਤੇ ਰਿਹਾ ਕਿ ਕਿਉਂ ਆਉਂਦੇ ਨੇ ਸੋ ਆਈ ਥਿੰਕ ਮੇਰਾ ਵੀ ਨਾਂ ਆਪਣੇ ਨੋਮੀਨੇਟ ਹੋਇਆ ਸੀ ਪ੍ਰਾਈਮ ਮਿਨਿਸਟਰ ਗਲੋਬਲ ਐਡਵਾਈਜ਼ਰੀ ਕੌਂਸਲ ਡਾਕਟਰ ਮਨਮੋਹਨ ਸਿੰਘ ਸੋ ਜਿਹੜੀ ਐਜੂਕੇਸ਼ਨ ਪਲੇਜ਼ ਲੋਟ ਆਫ ਰੋਲ ਇਨ ਯੋਰ ਫਿਊਚਰ ਕੈਰੀਅਰ
सो बहुत वधिया जी मेरे ख्याल है कि उन्हां दा जिहड़ा किवें उह इंटरनेशनल रिलेशन दे विच किवें उह कामयाब हुंदे ने होणगे बहुत कैपेबल ने इकोनमी नूं किवें बैक ऑन ट्रैक लैके आउणगे सो आई थिंक चैलेंजेस बहुत ने ते पर आई थिंक उन्हां नूं एक मौका मिलिया ते उह पूरे उतरनगे जी सानूं पूरा विश्वास है पंजाबियां ते कह लो इंडियन ते कह लो इंडियन ने मल्लां मारियां ते इन्नी खुशी महसूस हुंदी आ कि साडे ऋषि सुनक जी नूं मौका मिलिया चलो जी असीं उम्मीद करदे आ कि तुसीं कोई ना कोई सबब बनाओगे ते वो ऋषि सुनक वैसे तो पहला भी जिहड़े प्राइम मिनिस्टर ने यूके दे विजिट करदे रहे ने पर जदों ऋषि सुनक इंडिया आउणगे तां माहौल होर ही होएगा डिफरेंट होएगा क्योंकि देखिया ना जदों असीं जदों कनेडा दे जिहड़े मिनिस्टर जिहड़े बन जांदे आ जां इत्थे भी थोड़े जिहड़े एम पी आउंदे ने जदों हां जी ਟੇਸੀ ਹੋਰੀ ਆਉਂਦੇ ਨੇ ਜਾਂ ਬਿਲਕੁਲ ਰਵਿੰਦਰ ਸ਼ਰਮਾ ਜਿਹੜੇ ਬਿਲਕੁਲ ਉਹ ਆਉਂਦੇ ਨੇ ਤਾਂ ਫਿਰ ਹੋਰ ਮਾਹੌਲ ਹੁੰਦਾ ਵੀ ਸਾਡੇ ਤੇ ਜਦੋਂ ਮੈਨੂੰ ਯਾਦ ਆ ਵੀ ਉਜਲ ਦਸਾਂ ਜਦੋਂ ਬੀ ਸੀ ਦਾ ਪ੍ਰੀਮੀਅਰ ਬਣ ਕੇ ਆਏ ਸੀ ਪੰਜਾਬ ਆਏ ਸੀ ਤੇ ਉਦੋਂ ਡਿਫਰੈਂਟ ਹੀ ਮਾਹੌਲ ਸੀ ਬੜਾ ਜੀ ਮਲਾਇਆ ਬਲੀ ਸਾਹਿਬ ਇੱਕ ਮਾਣ ਹੁੰਦਾ ਸਾਨੂੰ ਹਨਾ ਬਿਲਕੁਲ ਫੇਰ ਵੀ ਮਾਣ ਹੀ ਹੁੰਦਾ ਇੱਕ ਤੇ ਦੂਸਰੀ ਗੱਲ ਇਹ ਆ ਕਿ ਮੈਂ ਕਹਾਂ ਕਿ ਚਲੋ ਪੰਜਾਬ ਨਾ ਬੇਸ਼ੱਕ ਪੰਜਾਬ ਦੇ ਵਿੱਚ ਨਹੀਂ ਉਹ ਜਨਮੇ ਪਰ ਪੰਜਾਬੀ ਬੈਕਗ੍ਰਾਉਂਡ ਆ ਚਲੋ ਇੰਡੀਆ ਦੀ ਬੈਕਗ੍ਰਾਉਂਡ ਆ ਤੇ ਸਾਡੇ ਪੰਜਾਬ ਨੂੰ ਵੀ ਚਾਹੀਦਾ ਖੂਨ ਤਾਂ ਪੰਜਾਬੀ ਹੈ ਨਾ ਬਿਲਕੁਲ ਹਾਂ ਪਰ ਸਾਡੇ ਪੰਜਾਬ ਬਾਰੇ ਵੀ ਸੋਚਣਾ ਕਿ ਸਾਨੂੰ ਪੰਜਾਬ ਨੂੰ ਚਾਹੀਦਾ ਕਿ ਸਾਡਾ ਵੀ ਸਟੈਂਡ ਹੋਵੇ ਜਦੋਂ ਵੀ ਯੂਕੇ ਦਾ ਡੈਲੀਗੇਟਸ ਆਉਂਦੇ ਆ ਡੈਲੀਗੇਸ਼ਨ ਆਉਂਦਾ ਪ੍ਰਾਈਮ ਮਿਨਿਸਟਰ ਲੀਡ ਕਰਦੇ ਨੇ ਉਹ ਕੰਪਨੀਜ਼ ਨੂੰ ਲੈ ਕੇ ਆਉਂਦੇ ਨੇ ਇੱਥੋਂ ਵੀ ਜਾਂਦਾ ਸੋ ਸਾਨੂੰ ਆਪਣਾ ਸਟੈਂਡ ਚਾਹੀਦਾ ਜਿਹੜਾ ਇਨਫੋਸਿਸ ਦੇ ਨਾਲ ਉਹਨਾਂ ਦੀ ਰਿਸ਼ਤੇਦਾਰੀ ਇਨਫੋਸਿਸ ਦੇ ਚੀਫ ਨਾਲ ਇਨਫੋਸਿਸ ਨਾਲ ਉਹ ਵੀ ਮੈਨੂੰ ਲੱਗਦਾ ਆਪਣੇ ਆਪ ਚ ਇੱਕ ਬਹੁਤ ਕਮਾਲ ਦਾ ਲਿੰਕ ਹੋਏਗਾ ਬਿਲਕੁਲ ਆਈ ਟੀ ਇੰਡਸਟਰੀ ਜਿਹੜੀ ਇਸ ਵੇਲੇ ਦੁਨੀਆਂ ਦੀ ਬਿਲਕੁਲ ਉਹ ਵੀ ਮੈਨੂੰ ਲੱਗਦਾ ਹੈ ਉਹ ਐਡਵਾਂਟੇਜ ਹੋਏਗਾ ਕਹਿ ਲਓ ਮੈਨੂੰ ਲੱਗਦਾ ਕਿ ਜਿਹੜਾ ਨਾ ਸਾਡਾ ਬ੍ਰਿਟਿਸ਼ ਤੇ ਇੰਡੀਆ ਜਿਹੜਾ ਰਿਲੇਸ਼ਨਸ਼ਿਪ ਹੈ ਨਾ ਇਹ ਤਾਂ ਇੱਕ ਡਿਫਰੈਂਟ ਲੈਵਲ ਤੇ ਚਲੇ ਜਾਣਗੇ ਹੁਣ ਤੇ ਉਹਦੇ ਵਿੱਚ ਜਿਹੜੀਆਂ ਇੰਟਰਨੈਸ਼ਨਲ ਕੰਪਨੀਜ਼ ਆ ਉਹ ਵੀ ਰੋਲ ਪਲੇ ਕਰਦੀਆਂ ਤੇ ਯੂਕੇ ਦੀਆਂ ਕੰਪਨੀਆਂ ਇੰਡੀਆ ਦੇ ਵਿੱਚ ਆਪਣਾ ਸੈਟਅਪ ਕਰਨੀਆਂ ਚਾਹੁੰਦੀਆਂ ਤੇ ਇੰਡੀਅਨ ਕੰਪਨੀਜ਼ ਯੂਕੇ ਦੇ ਵਿੱਚ ਮਤਲਬ ਕਿ ਜਾ ਕੇ ਉੱਥੇ ਆਪਣਾ ਸੈਟਅਪ ਕਰਨਾ ਚਾਹੁੰਦੀਆਂ ਯੂਕੇ ਵੀ ਚਾਹੁੰਦਾ ਜੀ ਕਿ ਦੇ ਨੀਡ ਜੋਬਸ ਐਸ ਵੈਲ ਸਾਡੇ ਇੱਕ ਬੈਸਟ ਮਿਡਲੈਂਡ ਦਾ ਗਰੁੱਪ ਹੈ ਜੀ ਤੇ ਯੂਨੀਵਰਸਿਟੀ ਆਫ ਵਾਰਕ ਵੀ ਉਹਦੇ ਵਿੱਚ ਆ ਤੇ ਸਾਡੇ ਜਿਹੜੀ ਬਰਮਿੰਗਮ ਆਪਣੇ ਕੌਂਸਲ ਹੈਗੀ ਆ ਸਿਟੀ ਕੌਂਸਲ ਤੇ ਉਹ ਇੱਕ ਪਲੈਟਫਾਰਮ ਬਣਿਆ ਹੋਇਆ ਉਹਨਾਂ ਦਾ ਟੀਚਾ ਹੈਗਾ ਜੀ ਕਿ ਟੂ ਕ੍ਰੀਏਟ ਜੋਬਸ ਇਨ ਯੂਕੇ ਤੇ ਸਾਡਾ ਟੀਚਾ ਹੈਗਾ ਪੰਜਾਬ ਦਾ ਕਹਿ ਲਓ ਮੈਂ ਦੇਖ ਲਓ ਵੀ ਯੂਕੇ ਤੋਂ ਆ ਕੇ ਵੀ ਵਾਂਟ ਟੂ ਕ੍ਰੀਏਟ ਜੋਬਸ ਇਨ ਪੰਜਾਬ ਵੀ ਵਾਂਟ ਟੂ ਬ੍ਰਿੰਗ ਇੰਡਸਟਰੀ ਟੂ ਪੰਜਾਬ ਵੀ ਵਾਂਟ ਟੂ ਬ੍ਰਿੰਗ ਪ੍ਰੋਸਪੈਰਿਟੀ ਇਨ ਪੰਜਾਬ ਤੇ ਜਿਹੜੇ ਯੂਕੇ ਨਾਲ ਵੀਜ਼ਿਆਂ ਦੇ ਇਸ਼ੂ ਹੁੰਦੇ ਨੇ ਜਾਂ ਇਮੀਗ੍ਰੇਸ਼ਨ ਦੇ ਇਸ਼ੂ ਹੁੰਦੇ ਨੇ ਉਹ ਯੂਕੇ ਨਾਲ ਵੀ ਕਾਫੀ ਹੁੰਦੇ ਨੇ ਨਾ ਬਿਲਕੁਲ ਉਹਦੇ ਚ ਵੀ ਕੋਈ ਚੇਂਜ ਆਏਗੀ ਜਾਂ ਉਹਦੇ ਚ ਕੋਈ ਕਹਿ ਰਹੇ ਕੋਈ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਹੈ ਜੀ ਉਹ ਜਿਹੜੀ ਗਵਰਨਮੈਂਟ ਦੀ ਪਾਲਿਸੀਜ਼ ਹੁੰਦੀਆਂ ਆਫ ਕੋਰਸ ਮਤਲਬ ਕਿ ਹਾਂ ਠੀਕ ਹੈ ਉਹਦੇ ਵਿੱਚ ਵੀ ਚੇਂਜਸ ਆਉਣਗੀਆਂ ਜਿਵੇਂ ਕਿ ਤੁਸੀਂ ਵੇਖਿਆ ਕਿ ਯੂਕੇ ਇਜ਼ ਪ੍ਰਮੋਟਿੰਗ ਸਟੂਡੈਂਟ ਤਾਂ ਜਿਹੜੀ ਹੈਗੀ ਆ ਵੀ ਸਟੂਡੈਂਟ ਇੰਡਸਟਰੀ ਹੈਗੀ ਬੜੀ ਸਟਰੋਂਗ ਹੈ ਤੇ ਐਜੂਕੇਸ਼ਨ ਦੇ ਵਿੱਚ ਕਾਫੀ ਅੱਛੇ ਹੁਣ ਕਾਫੀ ਦੇਰ ਪਹਿਲਾਂ 2 ਸਾਲ ਪਹਿਲਾਂ ਫਿਰ ਦੁਬਾਰਾ ਰੀਇੰਟਰੋਡਿਊਸ ਕੀਤਾ ਯੂਕੇ ਨੇ ਪੋਸਟ ਸਟੱਡੀ ਵਰਕ ਜਿਹੜਾ ਸਕੀਮ ਹੈ ਤੇ ਇਸੇ ਤਰ੍ਹਾਂ ਜਿਹੜੇ ਵਰਕ ਪਰਮਿਟ ਆ ਯੂਕੇ ਨੀਡਸ ਮੈਡੀਕਲ ਸਪੈਸ਼ਲਿਸਟ ਡਾਕਟਰਸ ਨਰਸਿਸ ਇਨ ਡਿਮਾਂਡ ਇਨਫੈਕਟ ਅਸੀਂ ਉਹ ਵੀ ਪਲੇਸਮੈਂਟ ਦੀ ਅਸੀਂ ਕਰ ਰਹੇ ਹਾਂ ਕੰਮ ਤੇ ਇਹ ਜਿਹੜੇ ਕੋਲੈਬੋਰੇਸ਼ਨ ਹੋਣਗੇ ਤੇ ਆਈ ਥਿੰਕ ਅਪੋਰਚੁਨਿਟੀ ਵਿਲ ਅਰਾਈਜ਼ ਮੋਰ ਐਂਡ ਮੋਰ ਫੋਰ ਆਪਣੇ ਪੰਜਾਬ ਤੋਂ ਵੀ ਇੰਡੀਆ ਤੋਂ ਵੀ ਤੇ ਆਈ ਥਿੰਕ ਯੂਕੇ ਵਾਸਤੇ ਵੀ ਅਪੋਰਚੁਨਿਟੀਜ਼ ਇੰਡੀਆ ਦੇ ਵਿੱਚ ਹਿਊਜ ਨੇ ਤੇ ਪੰਜਾਬ ਦੇ ਵਿੱਚ ਵੀ ਬਹੁਤ ਪ੍ਰੋਸਪੈਕਟਸ ਨੇ ਇਹ ਤਾਂ ਲਿੰਕ ਅਪ ਕਰਨ ਦੀ ਲੋੜ ਆ ਮੈਂ ਕਹੂੰਗਾ ਜੀ ਮੈਂ ਮੇਰੀਆਂ ਮੀਟਿੰਗਸ ਹੋਣਗੀਆਂ ਜਿਵੇਂ ਮੈਂ ਚੀਫ ਸੈਕਟਰੀ ਸਾਹਿਬ ਨੂੰ ਮਿਲ ਰਿਹਾ ਕੱਲ ਆਪਾਂ ਰਿਕੁਐਸਟ ਕਰਾਂਗੇ ਆਪਣੇ ਡੈਲੀਗੇਸ਼ਨ ਜਾਣ ਜਿਹੜੇ ਯੂਕੇ ਦੇ ਡੈਲੀਗੇਸ਼ਨ ਆਉਂਦੇ ਉਹਨਾਂ ਨੂੰ ਆਪਾਂ ਪਾਰਟੀਸਪੇਟ ਕਰੀਏ ਤੇ ਅਸੀਂ ਵੱਧ ਤੋਂ ਵੱਧ ਜਿਹੜਾ ਪੰਜਾਬ ਦਾ ਲਿੰਕੇਜ ਆ ਆਪਾਂ ਯੂਕੇ ਦੇ ਨਾਲ ਜੋੜੀਏ ਤਾਂ ਕਿ ਜਿਹੜਾ ਸਾਡਾ ਵੀ ਜਿਹੜਾ ਲੈਵਲ ਆਫ ਸਾਡਾ ਕਹਿ ਲਓ ਵੀ ਉਹ ਸਾਡਾ ਲੈਵਲ ਚਾਹੇ ਜੋਬਸ ਆ ਚਾਹੇ ਐਜੂਕੇਸ਼ਨ ਆ ਚਾਹੇ ਇੰਡਸਟਰੀ ਆ ਉਹ ਯੂਕੇ ਦੇ ਨਾਲ ਅਸੀਂ ਇਨਫੈਕਟ ਆਈ ਥਿੰਕ ਐਗਰੀਕਲਚਰ ਬੀਂਗ ਸਟੇਟ ਅਸੀਂ ਯੂਕੇ ਦਾ ਜਿਹੜਾ ਐਗਰੀਕਲਚਰ ਆ ਉਹ ਵੀ ਟੈਕਨੀਕਲੀ ਬਹੁਤ ਐਕਸਪਰਟ ਨੇ ਮੇਰੀ ਮੀਟਿੰਗ ਹੋਈ ਸੀ ਜੀ ਸਾਡੇ ਡੈਪਟੀ ਕੌਂਸਲਰ ਹਾਈ ਕਮਿਸ਼ਨਰ ਕੈਰੋਲਾਈਨ ਰੈਬਟ ਦੇ ਨਾਲ ਚੰਡੀਗੜ੍ਹ ਤੋਂ ਨੇ ਉਹਨਾਂ ਕਿਹਾ ਕਿ ਵੀ ਆਰ ਵੈਰੀ ਕੀਨ ਔਨ ਡੂਇੰਗ ਯੂ ਨੋ ਰਿਲੇਸ਼ਨਸ਼ਿਪ ਔਰ ਸਮ ਕਾਇੰਡ ਆਫ ਟਾਈ ਅਪ ਔਨ ਐਗਰੀ ਬਿਜ਼ਨਸ ਔਰ ਐਗਰੋ ਟੈਕਨੋਲੋਜੀ ਇਹ ਆਪਾਂ ਪੰਜਾਬ ਨਾਲ ਯੂਕੇ ਦੇ ਜਿਹੜੇ ਕਿਸ ਤਰ੍ਹਾਂ ਦੇ ਕੋਲੈਬੋਰੇਸ਼ਨ ਹੋ ਸਕਦੀ ਹੈ ਕਿ ਜਿਹਦੇ ਤੁਸੀਂ ਕੰਮ ਕਰ ਰਹੇ ਹੋ ਇਹ ਤਾਂ ਆਪਾਂ ਇੱਕ ਦਿਨ ਵੱਖਰੀ ਟਾਕ ਕਰਾਂਗੇ ਹਾਂ ਉਹ ਆਈ ਥਿੰਕ ਡੀਟੇਲਸ ਕਰਨਾ ਮੈਂ ਥੋੜਾ ਜਿਹਾ ਮੈਂਸ਼ਨ ਕਰਦਾ ਆਈ ਐਮ ਵਰਕਿੰਗ ਔਨ ਸਮ ਵੈਰੀ ਗੁੱਡ ਪ੍ਰੋਜੈਕਟਸ ਵਿਦ ਯੂਕੇ ਗਵਰਨਮੈਂਟ ਐਕਸਪੋਰਟ ਫਾਈਨੈਂਸ ਸਕੀਮ ਸੌਫਟ ਸਕੀਮ ਆ ਯੂਕੇ ਗਵਰਨਮੈਂਟ ਵੱਲੋਂ ਉਹ ਫਾਈਨੈਂਸ ਮਿਲੇਗਾ ਪੰਜਾਬ ਗਵਰਨਮੈਂਟ ਨੂੰ ਜੀ ਟੂ ਜੀ ਬੇਸਿਸ ਤੇ ਫਿਰ ਪ੍ਰਾਈਵੇਟ ਇਨਵੈਸਟਰ ਜਿਹੜੇ ਸਾਡੇ ਐਚ ਪੀ ਕੈਪੀਟਲ ਨੇ ਸਾਡੇ ਕੁਛ ਕੰਪਨੀਜ਼ ਨੇ ਜਿਹੜੀਆਂ ਯੂਕੇ ਦੇ ਕੀਨ ਟੂ
ਕੈਰੀ ਆਊਟ ਐਂਡ ਦੇ ਕੀਨ ਟੂ ਬ੍ਰਿੰਗ ਪ੍ਰੋਜੈਕਟਸ ਇਨ ਟੂ ਪੰਜਾਬ ਫਾਈਨੈਂਸ ਐਂਡ ਪ੍ਰੋਜੈਕਟਸ ਸੋ ਪੰਜਾਬ ਜਸਟ ਨੀਡਸ ਓਬਵੀਅਸਲੀ ਮੇ ਬੀ ਨੀਡ ਟੂ ਪ੍ਰੋਵਾਈਡ ਲੈਂਡ ਔਰ ਫੈਸਿਲੀਟੇਸ਼ਨ ਉਹ ਜੇ ਕਿ ਜਿਹੜੀ ਕਿ ਅਸੀਂ ਕਰ ਰਹੇ ਹਾਂ ਵਰਕਿੰਗ ਔਨ ਦੈਟ ਫੈਸਿਲੀਟੇਟਿੰਗ ਪ੍ਰੋਜੈਕਟਸ ਇਨਵੈਸਟਮੈਂਟ ਇਨ ਟੂ ਪੰਜਾਬ ਉਹਦੇ ਬਾਰੇ ਨਾ ਆਪਾਂ ਇੱਕ ਆਪਾਂ ਗੱਲਬਾਤ ਕਰਾਂਗੇ ਜਦੋਂ ਉਹ ਪ੍ਰੋਜੈਕਟ ਥੋੜੇ ਇਸ ਤਰ੍ਹਾਂ ਵੀ ਉਹ ਥੋੜੀ ਸ਼ੇਪ ਲੈ ਲੈਣਗੇ ਸੋ ਆਪਾਂ ਹੁਣ ਜ਼ਿਆਦਾ ਗੱਲ ਨਹੀਂ ਉਹਨਾਂ ਬਾਰੇ ਕਰਦੇ ਪਰ ਬਹੁਤ ਅੱਛੇ ਹੈ ਬਹੁਤ ਬੈਸਟ ਵਿਸ਼ਿਸ਼ ਤੁਹਾਨੂੰ ਸ਼ੁਭ ਇਛਾਵਾਂ ਮੈਨੇਜਰ ਹੋਣਾਂ ਨੇ ਕਾਫੀ ਉੱਥੋਂ ਦੇ ਦੱਸਿਆ ਵੀ ਕੀ ਫਰਕ ਪਏਗਾ ਤੇ ਮਜ਼ਦੂਰੀ ਦੀਵਾਲੀ ਬਣ ਗਈ ਸਾਰੇ ਭਾਰਤੀਆਂ ਦੀ ਤਾਂ ਗੱਲ ਸੋ ਇਹ ਕਹਿ ਲਓ ਤੇ ਇਸੇ ਰਿਸ਼ੀ ਸੁਨਕ ਹੋਰਾਂ ਦੇ ਪੀਐਮ ਬਣਨ ਨਾਲ ਹੋਰ ਕੀ ਫਰਕ ਪਏਗਾ ਕਿਸ ਤਰ੍ਹਾਂ ਦੀ ਕਹਿੰਦੇ ਇਸੇ ਤਰ੍ਹਾਂ ਦੀ ਅਸੀਂ ਗੱਲਬਾਤ ਜਿਹੜੀ ਹੈ ਉਹ ਹੋਰ ਜਿਹੜੇ ਐਨਆਰਆਈਜ਼ ਨੇ ਯੂਕੇ ਦੇ ਉਹਨਾਂ ਨਾਲ ਵੀ ਕਰਾਂਗੇ ਨਿੱਜਰ ਹੋਰੀ ਨਾਲ ਵੀ ਰਾਬਤਾ ਕਰਾਂਗੇ ਮੁੜ ਕੇ ਸਾਨੂੰ ਇਸ 'ਤੇ ਹੋਰ ਜਾਣਕਾਰੀ ਦੇਣਗੇ ਅਤੇ ਪੰਜਾਬ ਨਾਲ ਕੀ ਪ੍ਰੋਜੈਕਟ ਜਿਹੜੇ ਇਹ ਸਾਂਝੇ ਹੋ ਸਕਦੇ ਨੇ ਅਤੇ ਜਿਹਨਾਂ 'ਤੇ ਕੰਮ ਹੋ ਰਿਹਾ ਉਹਨਾਂ ਬਾਰੇ ਵੀ ਅੱਗੇ ਜਾਣਕਾਰੀ ਫਿਰ ਅਗਲੇ ਕਿਸੇ ਐਪੀਸੋਡ 'ਚ ਕਰਾਂਗੇ ਹੁਣ ਬਹੁਤ ਮਿਹਰਬਾਨੀ ਸ਼ੁਕਰੀਆ ਜੀ ਸ਼ੁਕਰੀਆ ਜੀ ਬਹੁਤ ਬਹੁਤ